देखो जी ਇਹਨੂੰ ਕਹਿੰਦੇ ਆ ਸਨੋਸਟਾਰਮ। ਆਪਾਂ ਮਿਲਵੁੱਡ ਟਾਊਨ ਸੈਂਟਰ ਦੀਆਂ ਸੜਕਾਂ ਮਿਲਵੁੱਡ ਜੋ ਕਿ ਐਡਮਿੰਟਨ ਦਾ ਬਹੁਤ ਪੰਜਾਬੀਆਂ ਨਾਲ ਭਰਿਆ ਵਾ ਸ਼ਹਿਰ ਹੈ। ਜਿੱਦਾਂ ਲਾਈਕ ਪੰਜਾਬੀਆਂ ਨਾਲ ਭਰਿਆ ਨਹੀਂ ਕਹਿ ਸਕਦੇ, ਸਾਊਥ ਸਾਈਡ ਪੰਜਾਬੀ ਰਹਿੰਦੇ ਆ। ਮਿਲਵੁੱਡ ਉਹਦੇ 'ਚ ਆਉਂਦਾ, ਨੌਰਥ ਸਾਈਡ ਗੋਰੇ ਰਹਿੰਦੇ ਆ, ਬਾਕੀ ਵੀ ਸਾਰੇ ਗੋਰੇ ਹੀ ਰਹਿੰਦੇ ਆ। ਅਲਬਰਟਾ 'ਚ ਸਨੋਸਟਾਰਮ ਜਿਹੜੇ ਕਹਿੰਦੇ ਸੀ ਨਾ ਦਸੰਬਰ ਵੇਲੇ ਠੰਡ ਨਹੀਂ ਪਈ, ਐਸੇ ਵੈਸੇ ਲੈ ਆ ਗਿਆ ਤੁਹਾਡਾ ਬੁੜਾ। ਹੁਣ ਸਨੋ ਭੈਣ ਚੋ ਚੱਟ ਲਿਓ ਉਹਨੂੰ, ਆ ਗਈ ਤੁਹਾਡੀ ਮਾਸੀ। -42 -50 ਭੈਣ ਚੋ ਐਸੇ ਫੀਲਸ ਲਾਈਕ ਹੁੰਦੀ ਆ ਬਰੋ। ਮੈਂ ਬਰੋ ਸਭ ਤੋਂ ਵਧੀਆ ਸੁਜੈਸਟ ਕਰੂੰਗਾ ਬਈ ਕਿਸੇ ਦੇ ਪਿੱਛੇ ਲੱਗ ਕੇ ਨਾ ਆਇਆ ਕਰੋ। ਇੰਜੋਏ ਦਾ ਬੰਦਾ ਅੱਧੇ ਹੱਥ 'ਚ ਹੀ ਨਿਕਲਦੇ ਨੇ ਉਸਤਾਦ। ਗੱਡੀ ਜ਼ਰੂਰੀ ਹੈ ਇੱਥੇ, ਵਰਨਾ ਤੁਹਾਨੂੰ ਆਹ ਟਰਾਂਜ਼ਿਟ 'ਚ ਜਾਣਾ ਪੈਂਦਾ। ਗੱਡੀ ਇੱਥੇ ਹੋਣੀ ਚਾਹੀਦੀ ਹੈ। ਜਿੱਦਾਂ ਇੰਡੀਆ ਆਪਣੇ ਕੋਲ ਮੋਟਰਸਾਈਕਲ ਹੁੰਦਾ, ਘਰ ਵਿੱਚ ਪੱਕਾ ਹੀ ਗੱਡੀ ਪਰ ਬੱਸਾਂ ਦੀ ਸਹੂਲਤ ਜਿੱਦਾਂ ਬੱਸਾਂ ਠੀਕ ਹੁੰਦੀ ਆ ਇੱਦਾਂ ਬਣੇ ਵੀ ਹੁੰਦੇ ਆ। ਨੋਟ ਬੈਡ ਆਪਣੀ ਬੱਸ ਵੀ ਆ ਗਈ ਨਾਲ ਪੈਸੇ ਦੇ ਕੇ ਆਪਣਾ ਦੇਖਿਓ। I just went to the Edmonton. I see them again. That's Canada, bro. And you don't have your fucking half a month. ये 6-7 ਮਿੰਟ ਨੂੰ ਤੁਰਨੀ ਸੀ ਤੇ ਮੈਂ ਉਤਰ ਗਿਆ। ਉੱਦਾਂ ਬੈਠ ਵੀ ਸਕਦਾ, ਕੋਈ ਚੱਕਰ ਨਹੀਂ, ਬਟ ਮੈਂ ਨਹੀਂ ਬੈਠੂੰਗਾ ਜਾਂ ਕਹਿ ਲਓ ਕੋਈ ਕੰਮ ਪੈ ਗਿਆ ਸੀ। ਹਵਾ ਚੱਲਦੀ ਹੈ ਇਹ ਅਸੂਲ ਬਸ ਇਹ 6 ਮਿੰਟ ਨੂੰ ਤੁਰਨੀ। ਆਪਾਂ ਫਿਰ ਬਾਹਰ ਆ ਗਏ ਸੀ 5:45 ਇਹਨੇ ਸ਼ਾਮ ਦੇ। ਦੇਖੋ ਹਜੇ ਇਹ ਸਮੋਕ ਪੈ ਰਹੀ ਪੂਰੀ। ਖਰੀ ਤੋਂ ਖਰੀ ਗੱਡੀ ਬੰਦ ਹੋ ਜਾਂਦੀ ਹੈ, ਫਿਰ ਉਹ ਚਾਰਜ ਹੋ ਜਾਏ ਪਲੱਗ ਇਨ ਕਰਨੀ ਪੈਂਦੀ।